मेरिया गल्लां नूं थोड़ा ध्यान नाल सुनी मिस्टर पन्नू। तू उन्हां दी शलाघा कीती है कि चीनी फौजियां ने भारतीय फौज नूं मार के बहुत वधिया काम कीता। शर्म कर बशर्मा, तू उन्हां दी तारीफ करी जाना जिहड़े साडे देश दे दुश्मन ने। तू ये कहना भी मैं 5000 आ जिहड़ा तनखावां तों वध देंगा ते तुसी फौज छड के घरां च आ जाओ ते मूवमेंट दे विच मेरा साथ दिओ, ओए लानता तरते लानतिया। तू मैनू ऐ दस भी किन्नियां कु सिखां नूं तू हुण तक जस्टिस दवाया? ये जस्टिस कल्ला पंजाब दे सिखां वास्ते ही आ कि पूरी दुनिया दे विच जिहड़े सिख वसदे आ? वाहिगुरू जी का खालसा, वाहिगुरू जी की फतेह। मैं अनूपिंदर सिंह लाली मुल्तानी, सीनियर वाइस प्रधान शेरे पंजाब एंड वेलफेयर फेडरेशन सोसाइटी। दोस्तों, पिछले दिन ही मैं सोशल मीडिया के उत्ते एक वीडियो देखी गुरपतवंत पन्नू नाम के बंदे की, जिहड़ा अमरीका दे विच बैठा। तो वो वीडियो दे विच लद्दाख दे विच इंडो चाइना बॉर्डर ते जिहड़े साडे फौजी वीर शहीद होए आ, ना तो कल्ला उन्हें सिर्फ उन्हां दीआं शहादतां दा अपमान कीता, नाल ही वो सिख फौजी वीरां नूं इह गल कहिंदा कि तुसीं फौज छड के आके घरां दे विच बैठो ते मैं तुहाडियां तनखावां नालों तुहानूं 5-5 हज़ार रुपया वध देंगा। उहदी वीडियो देखण तो बाद मैं खुद नूं रोक नहीं पाया ते मैं हुण उहदियां गल्लां दा जवाब देण लग्गिया। ते मेरियां गल्लां नूं थोड़ा ध्यान नाल सुणी मिस्टर पन्नू। इंडियन हिस्टरी जिहड़ियां सिख कौम दीआं कुरबानियां दे नाल भरी पई आ। आजादी की लड़ाई के 80% शहादत सिखा दियां ने, 62 की लड़ाई, 71 की लड़ाई, 65 की लड़ाई, कारगिल का युद्ध, तो जो भी देश से आफत आई है सिखा ने अगे होके देश नूं बचाया। तो तू की सोचना भी एक साइको बंदे दे मगर लग के एक कौम देश द्रोह करेगी? हाँ, हो सकता कुछ गुमराह हुए लोग ने जिहड़े वो तेरी गल मन लैण, पर यह देश भगत सिंह दा, एक कौम दे विच्चों उधम सिंह होया, सरदार करतार सिंह सराभा, गदरी बाबे, तू उन्हां नालों वड्डा सिख आ? तू उन्हां नालों ज़्यादा सियाणा? जे एक कौम पैसे दी मथाज हुंदी ना तो मेरी गल याद रखी, जिद्दन शहीद आजम सरदार भगत सिंह दे पिता सरदार कृष्ण सिंह अपने पुत्र दी पहली जमानत कराउण गए सी तां 60,000 रुपया उन्होंने जमानत दित्ती सी, जिहड़े अज दे 60 लख तो भी कितें ज़्यादा आ। ते जे तेरे दिमाग च वहम है कि तू पैसे नाल इन्हां दा जमीर खरीद लेंगा तो यह तेरी बहुत वड्डी बेवकूफ़ी ते भुल आ, क्योंकि तू वेख सकदा यह कौम नहीं वेख सकती, क्योंकि सानू देश भगती का जिहड़ा पाठ आ उह साडे शहीदां ने पढ़ाया ते असी उन्हां दे राह दे उत्ते तुरन वाले आ। और हाँ, साडा भला कादे च आ, साडा बुरा कादे च आ, सानू यह सब पता। तू सानू गुमराह करन दी कोशिश ना कर। तो जिहड़ी आजादी साडे देश भगतां ने अपनियां जानां कुरबान करके सानू दित्ती है ना, वह कीती कराई उन्हां दी सारी खूह खाते ना पा। और बाकी तू किन्ना कु समझदार है, ये तो असी उदन ही देख लिया सी जिद्दन तू चाइना नू लव लैटर लिखिया, जिद्दन साडे फौजी वीर शहीद होए आ, तू उन्हां दी शलाघा कीती है कि चीनी फौजियां ने भारतीय फौज नू मार के बहुत वधिया काम कीता, ते मैं उन्हां दा माण सत्कार करन वास्ते चाइना दे विच आवांगा उन्हां दी हौसला अफजाई करन वास्ते। ओए लानता तरते लानतिया, शर्म कर बशर्मा, तू उन्हां दी तारीफ करी जाना जिहड़े साडे देश दे दुश्मन ने, जिन्हां ने साडे सिख फौजी वीर भरा जिहड़े शहीद किए, वो इन्ना देश द्रोह, देश प्रति तेरे अंदर इन्ना जहर है, तो हुण तू उही जहर साडे नौजवानों दे विच भरन नूं फिरदा, उन्हां नूं गुमराह करन नूं फिरदा। नाले तू मैनूं एक गल दस, तू देश भगती बारे की जानदा? ओए की योगदान आ तेरा देश की आजादी की लड़ाई दे विच, तेरे खानदान का की योगदान आ? हुण तक तेरे परिवार चों किन्ने क शहीद होए आ? जिहड़ियां जंगां साडे देश ने हुण तक लड़ियां, चाहे वह 62 की रही होवे, 65 की रही होवे, 71 की जंग सी, कारगिल का युद्ध सी, किन्नियां क शहादतां दित्तियां? तू गल्लां मारदा देश भगती सानू तू सिखाएगा? और नाले मैनूं एक गल दस, तू ये कहना भी मैं 5000 आ जिहड़ा वो तनखावां तो वध देंगा ते तुसी फौज छड के घरां च आ जाओ ते मूवमेंट दे विच मेरा साथ दिओ, ये समझा भी भारतीय सरकार फौजी वीरां नूं महीने दी महीने अरबां रुपया तनखाह देंदी आ, तेरे कोल इन्ना पैसा कित्थों आया?
ਇਹਦਾ ਮਤਲਬ ਹੈ ਕਿ ਤੂੰ ਚਾਈਨਾ ਅਤੇ ਪਾਕਿਸਤਾਨ ਦਾ ਪ੍ਰੋਜੈਕਟਡ ਬੰਦਾ ਜਿਹੜਾ ਉਹਨਾਂ ਤੋਂ ਹਿੰਦੁਸਤਾਨ ਦਾ ਮਾਹੌਲ ਖਰਾਬ ਕਰਨ ਵਾਸਤੇ ਕਰੋੜਾਂ ਰੁਪਈਆ ਲੈਂਦਾ। ਨਾਲੇ ਐਂ ਦੱਸ, ਜੇ ਕੋਈ ਵੀਰ ਭਰਾ ਤੇਰੇ ਮਗਰ ਲੱਗ ਕੇ ਇੱਦਾਂ ਦਾ ਕਦਮ ਚੱਕ ਲੈਂਦਾ ਤਾਂ ਮੁੜ ਕੇ ਆਪਣਾ ਟੱਬਰ ਭੁੱਖਾ ਮਾਰੇਗਾ ਕਿ ਨਹੀਂ ਮਾਰੇਗਾ? ਮੁੜ ਕੇ ਉਹਦੇ ਨਿਆਣੇ ਤੂੰ ਪਾਲਣੇ ਆ? ਉਹ ਨਾਲੇ ਤੂੰ ਆ ਜਿਹੜੀ ਸਿੱਖਸ ਫੋਰ ਜਸਟਿਸ ਨਾਂ ਦੀ ਇੱਕ ਔਰਗਨਾਈਜੇਸ਼ਨ ਬਣਾਈ ਹੋਈ ਆ, ਤੂੰ ਮੈਨੂੰ ਐਂ ਦੱਸ ਵੀ ਕਿੰਨਿਆਂ ਕੁ ਸਿੱਖਾਂ ਨੂੰ ਤੂੰ ਹੁਣ ਤੱਕ ਜਸਟਿਸ ਦਵਾਇਆ? ਇਹ ਜਸਟਿਸ ਇਕੱਲਾ ਪੰਜਾਬ ਦੇ ਸਿੱਖਾਂ ਵਾਸਤੇ ਹੀ ਆ ਕਿ ਪੂਰੀ ਦੁਨੀਆ ਦੇ ਵਿੱਚ ਜਿਹੜੇ ਸਿੱਖ ਵੱਸਦੇ ਆ? ਅਫਗਾਨਿਸਤਾਨ ਦੇ ਵਿੱਚ, ਕਾਬਲ ਦੇ ਵਿੱਚ, ਗੁਰੂ ਘਰ ਦੇ ਵਿੱਚ ਜਿਹੜਾ ਬੰਬ ਅਟੈਕ ਹੋਇਆ, ਤੂੰ ਬੋਲਿਆ ਉਹਦੇ ਖਿਲਾਫ? ਨਨਕਾਣਾ ਸਾਹਿਬ ਨੂੰ ਸ਼ਰੇਆਮ ਪਥਰਾ ਕਰਕੇ ਅਤੇ ਗੁਰੂ ਘਰ ਦੇ ਗੇਟ ਦੇ ਉੱਤੇ ਖੜ ਕੇ ਢਾਣ ਦੀਆਂ ਧਮਕੀਆਂ ਦਿੱਤੀਆਂ ਮੁਸਲਮਾਨ ਕਰਾਊਡ ਨੇ। ਨਾਲੇ ਸ਼ਰੇਆਮ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਦੀ ਧੀ ਨੂੰ ਉਹ ਚੱਕ ਕੇ ਲੈ ਗਏ। ਉੱਥੇ ਮੁਸਲਮਾਨਾਂ ਨੇ ਇਹ ਗੱਲ ਕਹੀਆਂ, ਮੌਲਵੀਆਂ ਨੇ ਇਹ ਗੱਲ ਕਹੀ ਪਾਕਿਸਤਾਨ ਦੇ ਵਿੱਚ ਕਿ ਅਸੀਂ ਗੁਰੂ ਘਰ ਢਾ ਕੇ ਇੱਥੇ ਮਸਜਿਦ ਖੜੀ ਕਰਾਂਗੇ, ਇਹਦਾ ਨਾਮ ਬਦਲਾਂਗੇ ਨਨਕਾਣੇ ਦਾ। ਤੂੰ ਬੋਲਿਆ, ਤੇਰਾ ਬਿਆਨ ਆਇਆ, ਤੇਰੀ ਹਿੰਮਤ ਪਈ ਉਹਦੇ ਖਿਲਾਫ ਬੋਲਣ ਦੀ? ਨਨਕਾਣਾ ਸਾਹਿਬ ਵਾਲੀ ਘਟਨਾ ਵੀ ਤਾਂ ਸਾਹਮਣੇ ਆ ਗਈ ਆ ਕਿਉਂਕਿ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਬਹੁਤ ਹੋਈ ਆ। ਨਹੀਂ ਤਾਂ ਲੱਖਾਂ ਹੀ ਸਿੱਖ ਅਫਗਾਨਿਸਤਾਨ, ਪਾਕਿਸਤਾਨ ਦੇ ਵਿੱਚ ਇਹਨਾਂ ਦਾ ਸ਼ਿਕਾਰ ਹੋਏ ਆ ਅਤੇ ਮੌਤ ਦੇ ਘਾਟ ਉਤਾਰ ਦਿੱਤੇ ਗਏ ਆ, ਜਾਂ ਉਹਨਾਂ ਦੇ ਧਰਮ ਪਰਿਵਰਤਨ ਕਰਕੇ ਉਹਨਾਂ ਨੂੰ ਮੁਸਲਮਾਨ ਬਣਾ ਦਿੱਤਾ ਗਿਆ। ਤੂੰ ਬੋਲਿਆ ਕਦੀ ਉਹਨਾਂ ਦੇ ਖਿਲਾਫ? ਕਦੀ ਹਾਲ ਚਾਲ ਪੁੱਛਿਆ ਉਹਨਾਂ ਦਾ ਪਾਕਿਸਤਾਨ ਜਾ ਕੇ ਜਾਂ ਅਫਗਾਨਿਸਤਾਨ ਜਾ ਕੇ? ਕੀਤਾ ਪਿੱਛਾ ਕਿਸੇ ਦਾ? ਕਦੇ ਹਿੰਮਤ ਪਈ ਹੈ ਇਹਨਾਂ ਦੇਸ਼ਾਂ ਦੇ ਖਿਲਾਫ ਬੋਲਣ ਦੀ? ਤੂੰ ਨਹੀਂ ਬੋਲ ਸਕਦਾ, ਤੂੰ ਕਦੇ ਵੀ ਨਹੀਂ ਬੋਲ ਸਕਦਾ, ਕਿਉਂਕਿ ਹਿੰਦੁਸਤਾਨ ਦਾ ਮਾਹੌਲ ਖਰਾਬ ਕਰਨ ਵਾਸਤੇ ਤੈਨੂੰ ਮੋਟੀ ਹੱਡੀ ਪਾਈ ਜਾਂਦੀ ਹੈ ਇਹਨਾਂ ਦਾ। ਉਹ ਇਹਨਾਂ ਦੇਸ਼ਾਂ 'ਚ ਤਾਂ ਜੋ ਹੋ ਰਿਹਾ ਸੋ ਹੋ ਹੀ ਰਿਹਾ, ਯੂਰਪ ਦੇ ਇੰਗਲੈਂਡ ਵਰਗੇ ਵਿਕਸਿਤ ਦੇਸ਼ਾਂ ਦੇ ਵਿੱਚ ਦਹਾਕਿਆਂ ਤੋਂ ਉੱਥੇ ਸਿੱਖ ਕੁੜੀਆਂ ਨੂੰ ਪਾਕਿਸਤਾਨੀ ਮੁਸਲਮਾਨ ਮੁੰਡੇ ਟਾਰਗੇਟ ਕਰਕੇ ਆਪਣੇ ਜਾਲ 'ਚ ਫਸਾ ਰਹੇ ਆ। ਉਸ ਤੋਂ ਬਾਅਦ ਉਹਨਾਂ ਬੱਚੀਆਂ ਦਾ ਧਰਮ ਪਰਿਵਰਤਨ ਕਰਾਇਆ ਜਾਂਦਾ ਸਿਰਫ ਤੇ ਸਿਰਫ ਮੁਸਲਮਾਨ ਆਬਾਦੀ ਵਧਾਉਣ ਵਾਸਤੇ, ਉਹਨਾਂ ਕੁੜੀਆਂ ਨਾਲ ਨਿਕਾਹ ਕਰਾਏ ਜਾਂਦੇ ਆ। ਬ੍ਰਿਟੇਨ ਦੀ ਇੱਕ ਰਿਪੋਰਟ ਵਿੱਚ ਇਹ ਦਾਅਵਾ ਕੀਤਾ ਗਿਆ ਕਿ ਪਾਕਿਸਤਾਨੀ ਨੌਜਵਾਨਾਂ ਵੱਲੋਂ ਸਿੱਖ ਲੜਕੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਪਰ ਰਿਪੋਰਟ ਵਿੱਚ ਇਹ ਵੀ ਕਿਹਾ ਗਿਆ ਕਿ ਇਹ ਸਿਲਸਿਲਾ ਕਈ ਦਹਾਕਿਆਂ ਤੋਂ ਚੱਲਦਾ ਆ ਰਿਹਾ। ਔਰ ਇਹ ਸਿਰਫ ਗੱਲਾਂ ਨਹੀਂ, ਨੈੱਟ ਦੇ ਉੱਤੇ ਇਹਨਾਂ ਦੀਆਂ ਸੈਂਕੜਿਆਂ ਨਿਊਜ਼ ਪਈਆਂ ਨੇ, ਖੋਲ੍ਹ ਕੇ ਦੇਖ ਲਈ। ਬ੍ਰਿਟੇਨ ਦੀ ਸਿੱਖ ਔਰਗਨਾਈਜੇਸ਼ਨ ਦੀ ਰਿਪੋਰਟ ਆ ਕਿ ਪਾਕਿਸਤਾਨੀ ਮੁੰਡੇ ਆ ਜਿਹੜੇ ਉਹ ਸਿੱਖ ਕੁੜੀਆਂ ਨੂੰ ਟਾਰਗੇਟ ਕਰ ਰਹੇ ਆ, ਗੁਰਦੁਆਰਿਆਂ ਦੇ ਵਿੱਚ ਕਾਨਫਰੰਸਾਂ ਤੱਕ ਹੋਈਆਂ ਇਹਦੇ ਉੱਤੇ। ਤੂੰ ਬੋਲਿਆ ਕਦੇ ਇਹਦੇ 'ਤੇ? ਤੇਰੇ ਕੰਨ 'ਤੇ ਜੂ ਨਹੀਂ ਰੇਂਗਦੀ? ਕਿਉਂ? ਕਿਉਂਕਿ ਤੈਨੂੰ ਇਹਨਾਂ ਵੱਲੋਂ ਮੋਟੀ ਹੱਡੀ ਪੈਂਦੀ ਆ, ਤੂੰ ਤਾਂ ਨਹੀਂ ਬੋਲਦਾ। ਮੈਂ ਸਿੱਖ ਪਰਿਵਾਰ ਰੋਂਦੇ ਦੇਖੇ ਆ, ਮਾਵਾਂ ਰੋਂਦੀਆਂ ਦੇਖੀਆਂ ਨੇ, ਜਿਹੜੀਆਂ ਧੀਆਂ ਦੀਆਂ ਜ਼ਿੰਦਗੀਆਂ ਖਰਾਬ ਹੋਈਆਂ ਉਹਨਾਂ ਦੇ ਪਰਿਵਾਰ ਰੋਂਦੇ ਦੇਖੇ ਆ। ਉਹ ਨਾਲੇ ਤੂੰ ਅਮਰੀਕਾ 'ਚ ਬੈਠਾ ਬਿਆਨਬਾਜ਼ੀ ਕਰੀ ਜਾਂਦਾ ਪੰਜਾਬ ਬਾਰੇ ਇੱਥੇ ਅੱਗ ਲਾਉਣ ਨੂੰ, ਉੱਥੇ ਬੈਠਾ ਤੂੰ ਜਿਹੜੇ ਤੈਨੂੰ ਚਾਈਨਾ ਪਾਕਿਸਤਾਨ ਤੋਂ ਕਰੋੜਾਂ ਰੁਪਈਆ ਮਿਲਦਾ ਉਹਦੇ ਨਾਲ ਤੂੰ ਲਗਜ਼ਰੀ ਲਾਈਫ ਜੀ ਰਿਹਾ, ਆਪਣੇ ਬੱਚੇ ਸੈੱਟ ਕਰ ਰਿਹਾ, ਅਤੇ ਅੱਗ ਲਾਉਣ ਨੂੰ ਤੇਰੇ ਕੋਲ ਪੰਜਾਬ ਰਹਿ ਗਿਆ? ਇੱਥੇ ਆ ਗਰਾਊਂਡ ਰਿਐਲਿਟੀ ਦੇਖ ਪੰਜਾਬ ਦੀ ਕੀ ਹੈ। ਪੰਜਾਬ ਦੇ ਵਿੱਚ ਧੜਾ ਧੜ ਮਿਸ਼ਨਰੀ ਸਿੱਖਾਂ ਦੇ ਪੂਰੇ ਪਰਿਵਾਰਾਂ ਨੂੰ ਕ੍ਰਿਸਚਨ ਕਰਦੇ ਜਾ ਰਹੇ ਆ। ਬੰਗਲਾਦੇਸ਼ੀ ਮੁਸਲਮਾਨ, ਰੋਹਿੰਗੀਆ ਮੁਸਲਮਾਨ ਧੜਾ ਧੜ ਪੰਜਾਬ ਦੇ ਵਿੱਚ ਭਰਦਾ ਜਾ ਰਿਹਾ। ਤੂੰ ਗੱਲ ਕਰਦਾ ਨਾ ਸਿੱਖ ਰਾਜ ਬਣਾਉਣ ਦੀਆਂ, ਜਿਵੇਂ ਕਨੇਡਾ ਵਾਲੇ ਪੰਜਾਬ 'ਚ ਆ ਕੇ ਕਹਿੰਦੇ ਆ ਨਾ, ਹੁਣ ਕਨੇਡਾ ਤਾਂ ਪੂਰਾ ਪੰਜਾਬ ਲੱਗਦਾ ਅਤੇ ਪੰਜਾਬ ਬਣ ਗਿਆ ਉੱਥੇ, ਇਸੇ ਤਰ੍ਹਾਂ ਥੋੜ੍ਹੇ ਟਾਈਮ ਦੇ ਵਿੱਚ ਜਾਂ ਤਾਂ ਇਹ ਸਟੇਟ ਮਿਸ਼ਨਰੀ ਬਣ ਜਾਏਗੀ ਜਾਂ ਇਹ ਸਟੇਟ ਬੰਗਲਾਦੇਸ਼ੀ ਮੁਸਲਮਾਨਾਂ ਨਾਲ ਭਰ ਜਾਏਗੀ ਅਤੇ ਬੰਗਲਾਦੇਸ਼ੀ ਮੁਸਲਮਾਨਾਂ ਦੀ ਸਟੇਟ ਹੋਏਗੀ। ਅਤੇ ਇੱਕ ਵੀ ਪੰਜਾਬੀ ਨਹੀਂ ਦੇਖਣ ਨੂੰ ਮਿਲਣਾ ਤੈਨੂੰ ਇੱਥੇ। ਉਹ ਤੁਸੀਂ ਉਹ ਜਿਨ੍ਹਾਂ ਨੇ ਮਾਵਾਂ ਦੇ ਪੁੱਤ ਮਰਵਾਏ ਆ ਅਤੇ ਮੁੜ ਕੇ ਉਹਨਾਂ ਨੌਜਵਾਨਾਂ ਦੀਆਂ ਲਾਸ਼ਾਂ ਦੇ ਉੱਤੇ ਆਪਣੇ ਘਰ ਭਰੇ ਆ, ਅਤੇ ਤੁਸੀਂ ਹੁਣ ਵੀ ਉਹੀ ਦੁਹਰਾਉਣਾ ਚਾਹੁੰਦੇ ਹੋ, ਉਹੀ ਕੁਛ ਕਰਨਾ ਚਾਹੁੰਦੇ ਹੋ? ਉਹ ਨਾਲੇ ਤੂੰ ਆਪਣੀਆਂ ਪਲੈਨਿੰਗਾਂ ਨੇ ਨਾ ਜਿਹੜੀਆਂ ਇਹ ਆਪਣੇ ਤੱਕ ਰੱਖ, ਨਾ ਤਾਂ ਇਹ ਪੰਜਾਬ 'ਚ ਹੁਣ ਚੱਲਣੀਆਂ ਨੇ ਅਤੇ ਨਾ ਹੀ ਅਸੀਂ ਇਹ ਚੱਲਣ ਦਿਆਂਗੇ। ਅਤੇ ਮੇਰੀ ਅਗਲੀ ਗੱਲ ਸੁਣ ਹੁਣ ਧਿਆਨ ਨਾਲ, ਜਿੱਦਣ ਦੇਸ਼ ਦੀ ਵੰਡ ਹੋਈ ਸੀ ਨਾ 1947 ਦੇ ਵਿੱਚ, 18-20% ਸਿੱਖ ਅਤੇ ਹਿੰਦੂ ਪਾਕਿਸਤਾਨ 'ਚ ਰਹਿ ਗਏ ਸੀ, ਭਾਰਤ ਦੇਸ਼ ਦੇ ਵਿੱਚ ਸਿਰਫ 2%, ਸਿਰਫ 2% ਸਿੱਖ ਸੀ। ਪਰ ਅੱਜ ਤੱਕ ਪਾਕਿਸਤਾਨ ਦੇ ਵਿੱਚ ਕਦੇ ਵੀ ਸਿੱਖ ਪ੍ਰੈਜ਼ੀਡੈਂਟ, ਸਿੱਖ ਪ੍ਰਾਈਮ ਮਿਨਿਸਟਰ ਜਾਂ ਫੌਜ, ਪਾਕਿਸਤਾਨੀ ਫੌਜ ਦੇ ਕਿਸੇ ਵੀ ਉੱਚੇ ਅਹੁਦੇ ਉੱਤੇ ਕੋਈ ਸਿੱਖ ਨਹੀਂ ਰਿਹਾ ਹੈ। ਅਤੇ ਹੁਣ ਜੇ ਮੈਂ ਭਾਰਤ ਦੀ ਗੱਲ ਕਰਾਂ ਤਾਂ ਇਹਨਾਂ ਨੇ ਹਮੇਸ਼ਾ ਸਾਨੂੰ ਸ਼ੁਰੂ ਤੋਂ ਹੀ ਇੰਨਾ ਕੁ ਮਾਣ ਸਤਿਕਾਰ ਦਿੱਤਾ, ਭਾਰਤ ਦੇ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਰਹੇ ਆ।
भारत के प्रधानमंत्री 10 साल सरदार मनमोहन सिंह रहे आ, भारत के होम मिनिस्टर सरदार बूटा सिंह रहे आ, और ये तीन सर्वोच्च अहुदे आ जिहड़े पंजाबी सिखां नूं भारत के लोकतंत्र ने दिते आ। उस तो बाद आर्मी चीफ सरदार जे जे सिंह, सरदार बिक्रम सिंह, एयरफोर्स चीफ सरदार अर्जन सिंह, सरदार बी एस धनोवा, सरदार दिलबाग सिंह, तो इस समय नेवी चीफ ने जिहड़े सरदार करमवीर सिंह निजर जो सिख परिवार नूं बिलोंग करदे आ ते पंजाब दे जलंधर जिले दे आ। अगे हिंदुस्तान दियां कई स्टेटां दे जिहड़े दूजे गवर्नर रहे आ उह सिख रहे आ। ਕਿਹੜੀ ਸਟੇਟ ਆ ਜਿੱਥੇ ਬਿਜ਼ਨਸਮੈਨ ਸਿੱਖ ਨਹੀਂ ਬੈਠਾ, ਕਿਹੜੀ ਸਟੇਟ ਆ ਜਿੱਥੇ ਪੋਲੀਟੀਸ਼ੀਅਨ ਸਿੱਖ ਨਹੀਂ ਬੈਠਾ, ਕਿਹੜੀ ਸਟੇਟ ਆ ਜਿੱਥੇ ਬਿਊਰੋਕਰੇਟ ਸਿੱਖ ਨਹੀਂ ਬੈਠਾ? ਤੂੰ ਇਹਨਾਂ ਸਾਰਿਆਂ ਨੂੰ ਉਹਨਾਂ ਸਟੇਟਾਂ ਦੇ ਵਿੱਚੋਂ ਪੂਰੇ ਦੇਸ਼ ਦੇ ਵਿੱਚੋਂ ਉਜਾੜਨਾ ਚਾਹੁੰਦਾ, ਖਦੇੜਨਾ ਚਾਹੁੰਦਾ? ਇਹੀ ਤੇਰਾ ਇਰਾਦਾ? ਭਾਰਤੀ ਫੌਜ ਦੇ ਵਿੱਚ ਹੁਣ ਤੱਕ ਸਿਰਫ 2 ਜਨਰਲ ਰਹੇ ਆ ਜਿਹੜੇ 5-star ਰੈਂਕ 'ਤੇ ਰਹੇ ਆ। ਪਹਿਲੇ ਸੈਮ ਮਾਨਕਸ਼ਾਹ, ਦੂਸਰੇ ਸਰਦਾਰ ਅਰਜਨ ਸਿੰਘ। ਉਸ ਤੋਂ ਬਾਅਦ ਜਿਸ ਦੇਸ਼ ਦੇ ਵਿੱਚ ਬਹਿ ਕੇ ਤੂੰ ਇੰਨਾ ਜ਼ਹਿਰ ਉਗਲਦਾ ਨਾ, ਉਸ ਅਮਰੀਕਾ ਦੇ ਵਿੱਚ ਭਾਰਤੀ ਰਾਜਦੂਤ ਨੇ ਜਿਹੜੇ ਉਸ ਸਿੱਖ ਨੇ ਸਰਦਾਰ ਤਰਨਜੀਤ ਸਿੰਘ ਸੰਧੂ। ਤੂੰ ਕਹਿੰਦਾ ਪਾਵਰ ਨਹੀਂ ਹੈ ਸਿੱਖਾਂ ਕੋਲ, ਸਿੱਖਾਂ ਨੂੰ ਕੋਈ ਪਾਵਰ ਨਹੀਂ ਦਿੰਦੀ ਹਿੰਦੁਸਤਾਨ ਸਰਕਾਰ, ਉਹ ਇਸ ਤੋਂ ਉੱਪਰ ਪਾਵਰਾਂ ਕੀ ਹੋਣਗੀਆਂ? ਰਾਸ਼ਟਰਪਤੀ, ਪ੍ਰਧਾਨ ਮੰਤਰੀ, ਹੋਮ ਮਿਨਿਸਟਰ, ਤਿੰਨੇ ਫੌਜਾਂ ਦੇ ਮੁਖੀ ਸਿੱਖ ਰਹੇ ਆ ਅਤੇ ਹੁਣ ਵੀ ਹੈਗੇ ਆ, ਮੌਜੂਦਾ ਹੈਗੇ ਆ ਬਿਊਰੋਕਰੇਟ ਸਿੱਖ। ਔਰ ਤੂੰ ਮੈਨੂੰ ਇੱਕ ਗੱਲ ਦੱਸ, ਜਿਹਨਾਂ ਚੀਜ਼ਾਂ ਨੂੰ ਤੂੰ ਧੱਕਾ ਕਹਿੰਦਾ ਨਾ, ਉਹ ਧੱਕਾ ਨਹੀਂ ਹੈਗਾ, ਧੱਕਾ ਹੁੰਦਾ ਪਾਕਿਸਤਾਨ ਅਤੇ ਅਫਗਾਨਿਸਤਾਨ ਵਰਗੇ ਦੇਸ਼ਾਂ 'ਚ ਸਿੱਖਾਂ ਨਾਲ। ਤਾਂ ਆਪਨੇ ਫਰਮਾਇਆ ਅਗਰ ਜ਼ਿੰਦਗੀ ਵੀ ਮੁਸਲਮਾਨੋਂ ਕੋ ਕਾਫਰੋਂ ਸੇ ਤਾਲੁਕ ਰੱਖਣਾ ਵੀ ਪੜੇ ਤੋ ਇਸ ਨੀਅਤ ਸੇ ਰੱਖੇ ਜੈਸੇ ਲੈਟਰੀਨ ਕੇ ਬਗੈਰ ਗੁਜ਼ਾਰਾ ਨਹੀਂ ਹੈ। ਸਿੱਖੋਂ ਕੀ ਯੂਨੀਵਰਸਿਟੀਆਂ ਬਣਨੇ ਕੇ ਲੀਏ ਨਹੀਂ ਬਣਾ, ਔਰ ਸਿੱਖੋਂ ਕੋ ਰਾਜ਼ਦਾਰੀਆਂ ਦੇਣੇ ਕੇ ਲੀਏ ਨਹੀਂ ਬਣਾ, ਔਰ ਸਿੱਖੋਂ ਕੀ ਗੰਦਗੀ ਕੋ ਮਦੀਨਾ ਪਾਕ ਸੇ ਤਸ਼ਬੀਹ ਦੇਣੇ ਕੇ ਲੀਏ ਨਹੀਂ ਬਣਾ। ये सिर्फ रसूलुल्लाह के दीन को तख्त पर बिठाने के लिए बना है, और अकलियतों को खुश करने के लिए, दीन का मजाक उड़ाने के लिए नहीं बना। इसको बहुत ही सिखों से प्यार है ना, अमृतसर चला जाए। हुण कोरोना महामारी फैली है ना, उहदे विच न्यूज़ खोल के देख ली, इंटरनेट दे उत्ते अज भी मौजूद ने, उन्हां दे विच साफ दस्या कि सवाए मुसलमाना दे किसी नूं भी ਸਰਕਾਰੀ ਰਿਆਇਤ ਜਾਂ ਸਰਕਾਰੀ ਰਾਸ਼ਨ ਨਹੀਂ ਦਿੱਤਾ ਜਾਏਗਾ। ਅਤੇ ਉੱਥੇ ਮੁਸਲਮਾਨਾਂ ਤੋਂ ਇਲਾਵਾ ਹੋਰ ਕੌਣ ਨੇ? ਸਿੱਖ ਜਾਂ ਹਿੰਦੂ ਕਮਿਊਨਿਟੀ? ਇਹ ਹੁੰਦਾ ਧੱਕਾ। ਧੱਕਾ ਉਹ ਨਹੀਂ ਜਿਹਨੂੰ ਤੁਸੀਂ ਧੱਕੇ ਨਾਲ ਧੱਕਾ ਕਹਿੰਦੇ ਹੋ। ਅਤੇ ਬਾਕੀ ਮੈਂ ਗੱਲ ਕਰਦਾ ਸਾਡੇ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਰਦਾਰ ਕੈਪਟਨ ਅਮਰਿੰਦਰ ਸਿੰਘ, ਜੋ ਸਾਬਕਾ ਫੌਜ ਦੇ ਅਫਸਰ ਵੀ ਰਹੇ ਆ, ਉਹਨਾਂ ਨੇ ਤੇਰੀਆਂ ਜਬਲੀਆਂ ਦਾ ਬਹੁਤ ਹੀ ਸੋਹਣਾ ਅਤੇ ਬਹੁਤ ਹੀ ਢੁਕਵਾਂ ਜਵਾਬ ਦਿੱਤਾ। ਜੇ ਮਾੜੀ ਮੋਟੀ ਸ਼ਰਮ ਅਤੇ ਅਕਲ ਤੇਰੇ ਪੱਲੇ ਹੋਈ ਨਾ, ਤੈਨੂੰ ਸਮਝ ਜਾਣਾ ਚਾਹੀਦਾ। ਵੈਸੇ ਉਮੀਦ ਹੈ ਨਹੀਂ ਤੈਨੂੰ ਸਮਝ ਆਏਗੀ, ਇਸ ਗੱਲ ਦੀ ਕੋਈ ਉਮੀਦ ਨਹੀਂ ਸਾਨੂੰ। ਬਾਕੀ ਮੈਂ ਹੁਣ ਪੂਰੇ ਪੰਜਾਬ ਵਾਸੀਆਂ ਨੂੰ, ਸਾਰੀ ਸਿੱਖ ਕੌਮ ਨੂੰ ਅਪੀਲ ਕਰਦਾ ਕਿ ਹਿੰਦੁਸਤਾਨ ਸਾਡਾ, ਅਸੀਂ ਹਿੰਦੁਸਤਾਨ ਦੇ ਹਾਂ, ਪੰਜਾਬ ਇਹਦਾ ਇੱਕ ਅਭਿੰਨ ਅੰਗ ਹੈ, ਇਹਦੇ ਤੋਂ ਕਦੇ ਵੀ ਅਲੱਗ ਨਹੀਂ ਕੀਤਾ ਜਾ ਸਕਦਾ, ਨਾ ਇਹ ਹੋਣਾ। ਅਤੇ ਆਪਾਂ ਸਾਰੇ ਰਲ ਕੇ, ਕਿਉਂਕਿ ਅਸੀਂ 47 ਦੇ ਵਿੱਚ ਸੰਤਾਪ ਭੋਗਿਆ, ਫਿਰ ਉਦੋਂ ਬਾਅਦ 84 ਦਾ ਸੰਤਾਪ ਭੋਗਿਆ, ਅਤੇ ਹੁਣ ਇਹ ਲੋਕ ਫਿਰ ਦੁਬਾਰਾ ਪੰਜਾਬ ਦੇ ਵਿੱਚ ਖੂਨ ਦੀਆਂ ਨਦੀਆਂ ਵਹਾਉਣਾ ਚਾਹੁੰਦੇ ਆ। ਆਓ ਆਪਾਂ ਸਾਰੇ ਰਲ ਕੇ ਇਹਨਾਂ ਦੇਸ਼ ਵਿਰੋਧੀ ਤਾਕਤਾਂ ਅਤੇ ਦੇਸ਼ ਦਿਆਂ ਗਦਾਰਾਂ ਨੂੰ ਮੂੰਹ ਤੋੜ ਜਵਾਬ ਦਈਏ, ਤਾਂ ਕਿ ਅਸੀਂ ਖੁਸ਼ਹਾਲ ਹੱਸਦੇ ਵੱਸਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।